हेलो एवरीवन, तुहाडा सारिया का स्वागत है तुहाडे अपने यूट्यूब चैनल इट्स जीके गुरु जी ते। दोस्तों, अज दी वीडियो च जनरल साइंस का जिहड़ा टॉपिक हैगा साडे आले दुआले दे पदार्थ, इस टॉपिक दे वन लाइनर क्वेश्चन आपां डिस्कस करांगे। इस तों पहलां इसका फर्स्ट पार्ट अपलोड हैगा जी, जेकर तुसीं ओह पार्ट नहीं वेख्या तां अज दी वीडियो दे डिस्क्रिप्शन बॉक्स से तुहानूं ओह पार्ट मिल जाएगा, उत्थों जाके तुसीं वन लाइनर का फर्स्ट पार्ट वेख सकते हो। नाले एक गल होर, जेकर तुहानूं आ टॉपिक क्लीयर नहीं हैगा साडे आले दुआले दे पदार्थ, तां आ टॉपिक है जिहड़ा बिल्कुल बेसिक नाल समझाया गया है, वह भी तुहानूं लिंक जिहड़ा डिस्क्रिप्शन बॉक्स से मिल जाएगा, उत्थों जाके तुसीं आ चैप्टर जिहड़ा पूरा आराम नाल वेख सकते हो ते समझ सकते हो। नाल इक गल होर, जेकर तुहानूं वीडियो चंगी लगे तां वीडियो नूं लाइक करियो ते ज़्यादा तो ज़्यादा शेयर करियो। जेकर तुसीं साडे चैनल ते पहली बार विजिट किया तां चैनल नूं जरूर सबसक्राइब करियो ते नाल लगे बैल आइकन नूं भी प्रेस करना, तां जो तुहानूं साडी हरेक वीडियो की नवी नोटिफिकेशन और टाइम नाल मिल सके। हाँ जी, स्टार्ट करते हैं जी आज दी वीडियो। हाँ जी, स्टार्ट करते हैं फर्स्ट क्वेश्चन तो। ठोस, द्रव अते गैसां विचों किस दी दबण योग्यता सब तो वध हुंदी है? तो आंसर हैगा जी गैसां विच। एग्जाम्पल नाल समझते हैं, आ हैगा जी ठोस, आ द्रव, तो आ हैगा जी गैस। असी पढ़िया पहला कि ठोस विच की होंदे ने मोलीक्यूल्स ज़्यादा नज़दीक होंदे ने, ज़्यादा कोल कोल होंदे ने, द्रव विच थोड़े जे लूज़ होंदे ने, ते गैस विच बहुत ज़्यादा दूर दूर पए होंदे ने। फस्ट केस जे वेखिए तां मोलीक्यूल ज़्यादा कोल होणगे तां इन्हां दी जिहड़ी अट्रैक्शन फोर्स होवेगी वह की होवेगी ज़्यादा, तो इन्हां विच जिहड़ी गतिज ऊर्जा हैगी है, मतलब मोलीक्यूल दे मूव करन दी ऊर्जा हैगी है, जिन्हों आप कहते हैं काइनेटिक एनर्जी, गतिज ऊर्जा, वो की होगी बहुत घट होगी, तो इन जी अट्रैक्शन फोर्स वो ज़्यादा होगी। दूजे केस से वेखिए द्रव से इन्हों की है जी काइनेटिक एनर्जी है, गतिज ऊर्जा वो थोड़ी ज़्यादा होगी, तो इन की अट्रैक्शन फोर्स है वो थोड़ी घट होगी। तीजे केस से वेखिए तो मोलीक्यूल्स बहुत दूर दूर ने, तो इन की जी गतिज ऊर्जा है वो बहुत ज़्यादा होगी, तो अट्रैक्शन फोर्स है एक दूजे को खिंचन वाली फोर्स है वो की है बहुत घट होगी। हुण वेखदे हाँ फोर्स दे के दोवां दे उत्ते, जिवें फस्ट केस हैगा ठोस, ठोस दे उत्ते आपां फोर्स देवांगे जिवें दबाव पावांगे तां कि उह घट दबेगा। दूजे केस च हैगा द्रव, द्रव दे उत्ते दबाव पावांगे तां उह की है जिहड़ा ठोस तों ज़्यादा दबेगा। तो थर्ड हैगा जी गैस, गैस दे उत्ते दबाव पावांगे तां आ की है सब तों वध जिहड़ा दबण योग होवेगा। जिवें एग्जाम्पल नाल जिवें आपां कोई गुब्बारे विच हवा भर दईए तां इहनूं आ की आपां ज़्यादा दबा सकते हैं। इस तरह की हैगा इसका आंसर गैसा विच, ठोस, द्रव ते गैसा विच किस दी जिहड़ी दबण योग्यता सब तो ज़्यादा हैगी है? गैसा विच। की कारण हैगा? क्योंकि इस विच जिहड़े मोलीक्यूल्स ने वह बहुत दूर दूर होंदे ने, दूर दूर होने कारण उन्हां दी अट्रैक्शन फोर्स बहुत घट होगी, इस कारण कि आपां इन्हां नूं दबा सकते हैं। नैक्सट क्वेश्चन वाल चलते हैं। नैक्सट क्वेश्चन हैगा, वाहनों विच कि निपीड़ी गैस वरतों जाती है? हाँ जी, वाहनों विच कि गैस जिहड़ी निपीड़ी गैस वरती जाती है? तो वह होंगी है जी सी एन जी, कंप्रैसड नैचुरल गैस। नैक्सट क्वेश्चन हैगा, घर बालण के रूप में कि गैस वरतों जाती है? तो घर जी बालण के रूप कि गैस वरती जाती है? एल पी जी, जिन्हों की कहें तरलीकृत पेट्रोलीयम गैस। एल पी जी कि गैस मौजूद होंगे ने? मिथेन, प्रोपेन, एक जो स्मैलिंग एजेंट आप यूज़ करते हैं जो तो पता लगता है कि गैस जी लीक हो रही है वो कहड़ा होंगे जी इथाइल मरकपटेन। नैक्सट क्वेश्चन वाल चलते हैं। नैक्सट क्वेश्चन दिता है, सेंट अते अगरबत्ती की महक तेजी नाल क्यों फैल जाती है? हाँ जी, जिमें आ रूम हैगा इतने आप अगरबत्ती जलाई है, इतों कोई व्यक्ति खड़ा है तो की है बहुत जल्दी इनके को जी इन स्मैल है जी महक है वो ईजीली पहुँच जाती है। की कारण हैगा इनका? कि कहें कणा की तेज़ गति नाल वधेरे खाली थावां दे कारण गैसां का विसरण बहुत तेजी नाल हो जाता है। जी आपां हुणे पढ़िया सी कि जिहड़ा गैस हुंदी है गैस विच मोलीक्यूल्स बहुत दूर हुंदे ने, दूर होण कारण इन्हां दी जिहड़ी काइनेटिक एनर्जी हुंदी है, गतिज ऊर्जा जिहनूं कहिंदे ने, वह बहुत ज़्यादा हुंदी है। तो खाली थां जिवें रूम विच खाली थां है उत्थे भी गैस हैगी है, तो इस कारण क्या जिहड़े मोलीक्यूल बहुत ज़्यादा मूव करते हैं, गति करते हैं, यही कारण हुंदा है कि कणा की तेज़ गति नाल वधेरी खाली थां ते जिहड़ा कि है गैसां दा विसरण है। विसरण की मतलब हुंदा है जिवें दो सबस्टांस हैगे है उन्हां दे मोलीक्यूल्स आपस विच मिल जाण नूं की कहिंदे ने आपां विसरण कहिंदे ने।
ਤਾਂ ਵਿਸਰਣ ਦੀ ਗਤੀ ਵੀ ਬਹੁਤ ਤੇਜ਼ ਹੋਵੇਗੀ। ਜਦੋਂ ਗਤੀਜ ਊਰਜਾ ਤੇਜ਼ ਹੋਵੇਗੀ ਤਾਂ ਵਿਸਰਣ ਦੀ ਗਤੀ ਵੀ ਕੀ ਹੋਵੇਗੀ, ਤੇਜ਼ ਹੋਵੇਗੀ। ਆਹ ਗੱਲ ਤੁਸੀਂ ਯਾਦ ਰੱਖਣੀ ਹੈ। ਅਤੇ ਇਸ ਦੇ ਕਾਰਨ ਕੀ ਹੋ ਜਾਂਦਾ, ਸੈਂਟ ਅਤੇ ਅਗਰਬੱਤੀ ਜਿਹੜੀ ਮਹਿਕ ਹੈ ਉਹ ਤੇਜ਼ੀ ਨਾਲ ਪਹੁੰਚ ਜਾਂਦੀ ਹੈ। ਨੈਕਸਟ ਕੁਸ਼ਚਨ ਕੀ ਹੈਗਾ, ਪਾਣੀ ਦਰਵ ਦੀ ਕਿਹੜੀਆਂ ਕਿਹੜੀਆਂ ਅਵਸਥਾ ਵਿੱਚ ਹੁੰਦਾ ਹੈ। ਹਾਂਜੀ, ਪਾਣੀ ਦਰਵ ਦੀ ਕਿਹੜੀਆਂ ਅਵਸਥਾ ਵਿੱਚ ਹੁੰਦਾ ਹੈ, ਸਾਰਿਆਂ ਨੂੰ ਪਤਾ ਹੈ। ਪਹਿਲੀ ਕੀ ਹੈਗੀ ਹੈ, ਪਾਣੀ ਠੋਸ ਜਿਵੇਂ ਬਰਫ਼ ਦੀ ਅਵਸਥਾ ਵਿੱਚ, ਦੂਜਾ ਹੈਗਾ ਤਰਲ, ਅਤੇ ਤੀਜਾ ਦਿੱਤਾ ਹੈ ਵਾਸ਼ਪ ਜਾਂ ਫਿਰ ਗੈਸ ਦੀ ਅਵਸਥਾ ਵਿੱਚ। ਅਤੇ ਤਿੰਨ ਅਵਸਥਾ ਵਿੱਚ ਮਿਲਦਾ, ਠੋਸ, ਦਰਵ ਅਤੇ ਗੈਸ। ਨੈਕਸਟ ਕੁਸ਼ਚਨ ਵੱਲ ਚੱਲਦੇ ਹਾਂ। ਨੈਕਸਟ ਕੁਸ਼ਚਨ ਦਿੱਤਾ ਜੀ, ਠੋਸ ਦੀਆਂ ਵਿਸ਼ੇਸ਼ਤਾਵਾਂ ਲਿਖੋ, ਕਿ ਠੋਸ ਦੀ ਕੀ ਵਿਸ਼ੇਸ਼ਤਾ ਹੈ, ਜਿਵੇਂ ਆਪਾਂ ਜਿਸ ਤੋਂ ਆਪਾਂ ਪਤਾ ਚੱਲ ਜਾਏ ਕਿ ਇਹ ਠੋਸ ਹੈਗਾ। ਕਿ ਠੋਸ ਆਮ ਕਰਕੇ ਕੀ ਹੁੰਦੇ ਨੇ, ਕਠੋਰ ਹੁੰਦੇ ਨੇ, ਜਿਨ੍ਹਾਂ 'ਤੇ ਦਬਾਅ ਨਹੀਂ ਪਾਇਆ ਜਾ ਸਕਦਾ। ਇਹਨਾਂ ਦਾ ਜਿਹੜਾ ਨਿਸ਼ਚਿਤ ਕੀ ਹੁੰਦਾ, ਆਕਾਰ ਅਤੇ ਆਇਤਨ। ਨੈਕਸਟ ਕੁਸ਼ਚਨ ਕੀ ਹੈਗਾ, ਤਰਲ ਦੀ ਵਿਸ਼ੇਸ਼ਤਾ ਲਿਖੋ। ਹਾਂਜੀ, ਤਰਲ ਦਾ ਕੀ ਹੈ, ਨਿਸ਼ਚਿਤ ਆਇਤਨ ਹੁੰਦਾ ਪਰ ਕੋਈ ਨਿਸ਼ਚਿਤ ਆਕਾਰ ਨਹੀਂ ਹੁੰਦਾ। ਜਿਵੇਂ ਕੋਈ ਪਾਣੀ ਹੈ, ਪਾਣੀ ਨੂੰ ਆਪਾਂ ਗਲਾਸ 'ਚ ਪਾਈਏ ਅਤੇ ਬਾਅਦ 'ਚ ਟੱਬ 'ਚ ਪਾਈਏ ਤਾਂ ਉਹਦਾ ਜਿਹੜਾ ਆਕਾਰ ਲੈ ਲੈਂਦਾ। ਇਸ ਦਾ ਮਤਲਬ ਕੀ ਹੁੰਦਾ, ਕੋਈ ਨਿਸ਼ਚਿਤ ਆਕਾਰ ਨਹੀਂ ਹੁੰਦਾ, ਇਸ 'ਤੇ ਵਧੇਰੇ ਦਬਾਅ ਨਹੀਂ ਪਾਇਆ ਜਾ ਸਕਦਾ, ਅਤੇ ਇਹ ਵਗਦੇ ਹਨ। ਨੈਕਸਟ ਕੁਸ਼ਚਨ ਵੱਲ ਚੱਲਦੇ ਹਾਂ। ਹਾਂਜੀ, ਨੈਕਸਟ ਕੁਸ਼ਚਨ ਦਿੱਤਾ ਹੈ, ਗੈਸ ਦੀ ਵਿਸ਼ੇਸ਼ਤਾ ਲਿਖੋ। ਕੀ ਦਿੱਤਾ ਜੀ, ਗੈਸ ਦਬਾਅ ਨੂੰ ਸਹਿਣ ਕਰਨ ਵਾਲਾ ਦਰਵ ਹੈਗਾ, ਜਿਸ ਨੂੰ ਕਿਸੇ ਵੀ ਆਕਾਰ ਦੇ ਬਰਤਨ ਵਿੱਚ ਭਰਿਆ ਜਾ ਸਕਦਾ। ਇਸ ਦਾ ਨਿਸ਼ਚਿਤ ਆਕਾਰ ਅਤੇ ਨਿਸ਼ਚਿਤ ਆਇਤਨ ਨਹੀਂ ਹੁੰਦਾ ਜੀ। ਵੈਰੀ ਵੈਰੀ ਇੰਪੋਰਟੈਂਟ ਹੈਗਾ ਜੀ ਕੁਸ਼ਚਨ। ਨੈਕਸਟ ਕੁਸ਼ਚਨ ਵੱਲ ਚੱਲਦੇ ਹਾਂ, ਠੋਸ, ਤਰਲ ਅਤੇ ਗੈਸ ਦੇ ਚਾਰ ਉਦਾਹਰਨ ਲਿਖੋ। ਠੋਸ, ਤਰਲ ਅਤੇ ਗੈਸ ਦੇ ਆਪਾਂ ਉਦਾਹਰਨ ਦੱਸਣੇ ਨੇ। ਠੋਸ ਦੀ ਕੀ ਹੈਗੀ, ਲੱਕੜੀ, ਪੱਥਰ, ਚੀਨੀ, ਨਮਕ। ਇਹਨਾਂ ਵਿੱਚ ਕੀ ਹੁੰਦੇ ਨੇ ਜੀ, ਜਿਹੜੇ ਮੋਲੀਕਿਊਲਸ ਨੇ ਉਹ ਜ਼ਿਆਦਾ ਕਲੋਜ਼ ਹੁੰਦੇ ਨੇ, ਇਸ ਨੂੰ ਆਪਾਂ ਕੀ ਕਹਿੰਦੇ ਹਾਂ, ਠੋਸ। ਨੈਕਸਟ ਕੀ ਹੈਗਾ, ਤਰਲ, ਪਾਣੀ, ਦੁੱਧ, ਤੇਲ ਅਤੇ ਅਲਕੋਹਲ। ਇਹਨਾਂ ਵਿੱਚ ਕੀ ਹੁੰਦੇ ਨੇ, ਮੋਲੀਕਿਊਲ ਥੋੜ੍ਹੇ ਥੋੜ੍ਹੇ ਦੂਰ ਦੂਰ ਹੁੰਦੇ ਨੇ, ਅਤੇ ਆਹ ਤਰਲ ਅਵਸਥਾ ਵਿੱਚ ਹੁੰਦੇ ਆ। ਥਰਡ ਦਿੱਤਾ ਜੀ, ਵਾਯੂ, ਆਕਸੀਜਨ, ਹਾਈਡਰੋਜਨ, ਕਾਰਬਨ ਡਾਈਆਕਸਾਈਡ। ਕੋਈ ਵੀ ਗੈਸ ਹੈਗੀ ਹੈ ਜਿਹੜੀ, ਉਹ ਕੀ ਹੈ, ਗੈਸੀ ਫੋਰਮ 'ਚ ਹੁੰਦੀ ਹੈ। ਉਸ ਵਿੱਚ ਕੀ ਹੁੰਦੇ ਨੇ, ਮੋਲੀਕਿਊਲਸ ਬਹੁਤ ਜ਼ਿਆਦਾ ਦੂਰ ਦੂਰ ਹੁੰਦੇ ਨੇ। ਦੂਰ ਦੂਰ ਹੋਣਗੇ ਤਾਂ ਇਹਨਾਂ ਵਿੱਚ ਜਿਹੜੀ ਗਤੀਜ ਊਰਜਾ ਉਹ ਵੀ ਜ਼ਿਆਦਾ ਹੋਵੇਗੀ। ਨੈਕਸਟ ਕੁਸ਼ਚਨ ਕੀ ਹੈਗਾ, ਨੈਕਸਟ ਕੁਸ਼ਚਨ ਦਿੱਤਾ ਜੀ, ਸੀ ਐੱਨ ਜੀ ਦਾ ਪੂਰਾ ਨਾਂ ਲਿਖੋ। ਤਾਂ ਸੀ ਐੱਨ ਜੀ ਦਾ ਪੂਰਾ ਨਾਂ ਕੀ ਹੈਗਾ, ਕੰਪਰੈਸਡ ਨੈਚੁਰਲ ਗੈਸ, ਨਿਪੀੜਤ ਕੁਦਰਤੀ ਗੈਸ। ਨੈਕਸਟ ਕੁਸ਼ਚਨ ਦਿੱਤਾ ਹੈ, ਠੋਸ ਆਮ ਤੌਰ 'ਤੇ ਨਿਸ਼ਚਿਤ ਆਕਾਰ ਦੇ ਹੁੰਦੇ ਹਨ, ਕਿਉਂ। ਹਾਂਜੀ, ਠੋਸ ਜਿਹੜੇ ਪਦਾਰਥ ਹੁੰਦੇ ਨੇ ਉਹਨਾਂ ਦਾ ਆਕਾਰ ਜਿਹੜਾ ਨਿਸ਼ਚਿਤ ਹੁੰਦਾ, ਕਿਉਂ ਹੁੰਦਾ ਜੀ। ਹਾਂਜੀ, ਕੀ ਦਿੱਤਾ ਹੈ, ਠੋਸ ਵਸਤਾਂ ਨੂੰ ਬਣਾਉਣ ਵੇਲੇ ਕਣ ਇੱਕ ਦੂਜੇ ਦੇ ਬਹੁਤ ਨੇੜੇ ਹੁੰਦੇ ਨੇ। ਆਪਾਂ ਫਸਟ ਪਹਿਲਾਂ ਵੀ ਦੱਸ ਚੁੱਕੇ ਹਾਂ ਕਿ ਇਹਦੇ ਵਿੱਚ ਕੀ ਹੈ, ਠੋਸ ਵਿੱਚ ਜਿਹੜੇ ਮੋਲੀਕਿਊਲਸ ਨੇ ਉਹ ਬਹੁਤ ਜ਼ਿਆਦਾ ਕਲੋਜ਼ ਹੁੰਦੇ ਨੇ। ਜਿਵੇਂ ਤੁਸੀਂ ਐਗਜ਼ਾਮਪਲ ਲੈ ਲਓ, ਲੋਹੇ ਦਾ ਕੋਈ ਟੁਕੜਾ ਹੈਗਾ, ਤਾਂ ਇਹਦੇ ਵਿੱਚ ਜਿਹੜੇ ਮੋਲੀਕਿਊਲਸ ਨੇ ਉਹ ਬਹੁਤ ਜ਼ਿਆਦਾ ਕਲੋਜ਼ ਹੋਣਗੇ। ਇਹਨਾਂ ਮੋਲੀਕਿਊਲਸ ਦੀ ਜਿਹੜੀ ਅਟਰੈਕਸ਼ਨ ਫੋਰਸ ਹੈ, ਇੱਕ ਦੂਜੇ ਨੂੰ ਖਿੱਚਣ ਦੀ ਫੋਰਸ ਹੈਗੀ, ਉਹ ਬਹੁਤ ਜ਼ਿਆਦਾ ਹੁੰਦੀ ਹੈ, ਅਤੇ ਉਹਨਾਂ ਵਿੱਚ ਜਿਹੜਾ ਆਕਰਸ਼ਣ ਬਲ ਬਹੁਤ ਜ਼ਿਆਦਾ ਹੋਏਗਾ। ਸੇਮ ਉਹੀ ਗੱਲ ਹੈ, ਜਿਹੜੀ ਅਟਰੈਕਸ਼ਨ ਫੋਰਸ ਹੈ ਉਹ ਬਹੁਤ ਜ਼ਿਆਦਾ ਹੋਏਗੀ। ਇਸ ਲਈ ਠੋਸ ਆਮ ਕਰਕੇ ਨਿਸ਼ਚਿਤ ਆਕਾਰ ਦੇ ਹੁੰਦੇ ਨੇ, ਅਤੇ ਇੱਕ ਦੂਜੇ ਨੂੰ ਦੂਰ ਜਾਣ ਹੀ ਨਹੀਂ ਦਿੰਦੇ। ਇਸ ਦਾ ਕੀ ਕਾਰਨ ਹੈਗਾ, ਇਹਨਾਂ ਦਾ ਆਕਾਰ ਜਿਹੜਾ ਨਿਸ਼ਚਿਤ ਹੁੰਦਾ। ਨੈਕਸਟ ਕੁਸ਼ਚਨ ਵੱਲ ਚੱਲਦੇ ਹਾਂ। ਨੈਕਸਟ ਕੁਸ਼ਚਨ ਦਿੱਤਾ ਹੈ ਕਿ ਕਿਸੇ ਟਾਇਰ ਵਿੱਚ ਹਵਾ ਵਧੇਰੇ ਕਿਉਂ ਭਰੀ ਜਾ ਸਕਦੀ ਹੈ। ਕਿਸੇ ਟਾਇਰ ਵਿੱਚ ਜਿਹੜੀ ਹਵਾ ਹੈ ਉਹ ਵਧੇਰੇ ਕਿਉਂ ਭਰੀ ਜਾ ਸਕਦੀ ਹੈ, ਗੈਸਾਂ ਦੁਆਰਾ ਵਧੇਰੇ ਦਬਾਅ ਸਹਿਣ ਦੇ ਗੁਣ ਕਾਰਨ। ਕਿਸੇ ਟਾਇਰ ਵਿੱਚ ਵਧੇਰੇ ਹਵਾ ਭਰੀ ਜਾ ਸਕਦੀ ਹੈ, ਗੈਸ ਦੇ ਕਣ ਗਤੀ ਕਰਨ ਲਈ ਆਜ਼ਾਦ ਹੁੰਦੇ ਨੇ ਅਤੇ ਉਹ ਟਾਇਰਾਂ ਵਿੱਚ ਜਲਦੀ ਫੈਲ ਜਾਂਦੇ ਹਨ। ਬਿਲਕੁਲ ਸਹੀ ਦਿੱਤਾ ਜੀ, ਕਿ ਗੈਸਾਂ ਵਿੱਚ ਕੀ ਹੁੰਦੇ ਨੇ, ਮੋਲੀਕਿਊਲਸ ਬਹੁਤ ਦੂਰ ਦੂਰ ਹੁੰਦੇ ਨੇ, ਉਹਨਾਂ ਵਿੱਚ ਗਤੀ ਕਰਨ ਦਾ ਗੁਣ ਹੁੰਦਾ, ਉਹ ਬਹੁਤ ਜ਼ਿਆਦਾ ਦੂਰ ਤੱਕ ਗਤੀ ਕਰ ਸਕਦੇ ਨੇ। ਇਹੀ ਕਾਰਨ ਹੈਗਾ ਕਿ ਉਹਨਾਂ ਦੀ ਕਣਾਂ ਦੀ ਜਿਹੜੇ ਗਤੀ ਕਰਨ ਦੀ ਜਿਹੜੀ ਸ਼ਮਤਾ ਬਹੁਤ ਜ਼ਿਆਦਾ ਹੁੰਦੀ ਹੈ, ਕਣ ਆਜ਼ਾਦ ਹੁੰਦੇ ਨੇ ਅਤੇ ਉਹ ਟਾਇਰ ਵਿੱਚ ਜਲਦੀ ਫੈਲ ਜਾਂਦੇ ਹਨ। ਨੈਕਸਟ ਕੁਸ਼ਚਨ ਕੀ ਹੈਗਾ, ਹਾਂਜੀ, ਨੈਕਸਟ ਕੁਸ਼ਚਨ ਦਿੱਤਾ ਹੈ, ਗੈਸਾਂ ਦੀ ਆਕਿਰਤੀ ਅਤੇ ਆਇਤਨ ਨਿਸ਼ਚਿਤ ਕਿਉਂ ਹੁੰਦੇ ਹਨ। ਇੱਥੇ ਸੋਰੀ ਕਿਉਂ ਨਹੀਂ ਆਉਣਾ ਸੀ, ਕਿਉਂ ਨਹੀਂ ਹੁੰਦਾ, ਕਿ ਮਤਲਬ ਗੈਸਾਂ ਦੀ ਜਿਹੜੀ ਆਕਿਰਤੀ ਅਤੇ ਆਇਤਨ ਨਿਸ਼ਚਿਤ ਕਿਉਂ ਨਹੀਂ ਹੁੰਦਾ ਠੋਸ ਦੀ ਤਰ੍ਹਾਂ। ਕੀ ਆਂਸਰ ਦਿੱਤਾ ਜੀ, ਗੈਸਾਂ ਦੇ ਅਣੂ ਜਿਹੜੇ ਇੱਕ ਦੂਜੇ ਤੋਂ ਕਾਫੀ ਦੂਰ ਹੁੰਦੇ ਨੇ, ਇਹਨਾਂ ਨੂੰ ਗਤੀ ਕਰਨ ਅਤੇ ਆਪਣੇ ਸਥਾਨ ਦੇ ਚਾਰੇ ਪਾਸੇ ਘੁੰਮਣ ਵਿੱਚ ਕਾਫੀ ਆਜ਼ਾਦੀ ਹੁੰਦੀ ਹੈ, ਇਸ ਲਈ ਇਹਨਾਂ ਦੀ ਜਿਹੜੀ ਆਕਿਰਤੀ ਅਤੇ ਆਇਤਨ ਨਿਸ਼ਚਿਤ ਨਹੀਂ ਹੁੰਦੇ। ਪਹਿਲਾਂ ਆਪਾਂ ਡਿਸਕਸ ਕਰ ਚੁੱਕੇ ਹਾਂ ਕਿ ਗੈਸਾਂ ਵਿੱਚ ਕੀ ਹੈ, ਮੋਲੀਕਿਊਲਸ ਕਾਫੀ ਦੂਰ ਦੂਰ ਹੁੰਦੇ ਨੇ, ਇਹਨਾਂ ਵਿੱਚ ਜਿਹੜੀ ਕਾਇਨੈਟਿਕ ਐਨਰਜੀ ਹੁੰਦੀ ਹੈ ਜਿਹਨੂੰ ਕਹਿੰਦੇ ਨੇ ਗਤੀਜ ਊਰਜਾ, ਬਹੁਤ ਜ਼ਿਆਦਾ ਹੋਣ ਕਾਰਨ ਇੱਕ ਦੂਜੇ ਤੋਂ ਕਾਫੀ ਦੂਰ ਹੁੰਦੇ ਨੇ, ਅਤੇ ਇੱਕ ਥਾਂ ਤੋਂ ਦੂਜੀ ਥਾਂ ਜਾਣ ਲਈ ਇਹਨਾਂ ਨੂੰ ਆਜ਼ਾਦੀ ਵੀ ਹੁੰਦੀ ਹੈ, ਅਤੇ ਇਹੀ ਕਾਰਨ ਹੈਗਾ ਕਿ ਇਹਨਾਂ ਦੀ ਜਿਹੜੀ ਆਕਿਰਤੀ ਅਤੇ ਆਇਤਨ ਨਿਸ਼ਚਿਤ ਨਹੀਂ ਹੁੰਦਾ। ਨੈਕਸਟ ਕੁਸ਼ਚਨ ਵੱਲ ਚੱਲਦੇ ਹਾਂ। ਦੋਸਤੋ, ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗ ਰਹੀ ਹੈ ਤਾਂ ਵੀਡੀਓ ਨੂੰ ਜ਼ਰੂਰ ਲਾਈਕ ਕਰਿਓ, ਕਿਉਂਕਿ ਤੁਹਾਡੇ ਇੱਕ ਇੱਕ ਲਾਈਕ ਕਾਰਨ ਸਾਨੂੰ ਹੌਸਲਾ ਮਿਲਦਾ ਵੀਡੀਓ ਬਣਾਉਣ ਦਾ, ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਜੇਕਰ ਤੁਸੀਂ ਪਹਿਲੀ ਵਾਰ ਸਾਡੇ ਚੈਨਲ 'ਤੇ ਵਿਜ਼ਿਟ ਕਰ ਰਹੇ ਹੋ
ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਅਤੇ ਨਾਲ ਲੱਗੇ ਬੈਲ ਆਈਕਨ ਨੂੰ ਵੀ ਪ੍ਰੈਸ ਕਰਨਾ ਤਾਂ ਜੋ ਤੁਹਾਨੂੰ ਸਾਡੀ ਹਰੇਕ ਵੀਡੀਓ ਦੀ ਨਵੀਂ ਨੋਟੀਫਿਕੇਸ਼ਨ ਉਹ ਟਾਈਮ ਨਾਲ ਮਿਲ ਸਕੇ। ਹਾਂਜੀ, ਨੈਕਸਟ ਕੁਸ਼ਚਨ ਆਪਣਾ ਦਿੱਤਾ ਹੈ, ਪਾਣੀ ਪਦਾਰਥ ਦੀਆਂ ਕਿੰਨੀਆਂ ਅਵਸਥਾਵਾਂ ਵਿੱਚ ਰਹਿੰਦਾ? ਹਾਂਜੀ, ਪਹਿਲਾਂ ਵੀ ਡਿਸਕਸ ਕਰ ਚੁੱਕੇ ਹਾਂ, ਤਿੰਨ ਅਵਸਥਾ ਵਿੱਚ ਰਹਿੰਦਾ, ਠੋਸ, ਦਰਵ ਅਤੇ ਗੈਸ। ਨੈਕਸਟ ਕੁਸ਼ਚਨ ਦਿੱਤਾ ਹੈ, ਪਾਣੀ ਦੀਆਂ ਤਿੰਨ ਅਵਸਥਾਵਾਂ ਦੇ ਨਾਂ ਲਿਖੋ। ਹਾਂਜੀ, ਤਿੰਨ ਅਵਸਥਾ ਕਿਹੜੀਆਂ ਨੇ? ਠੋਸ ਜਿਵੇਂ ਬਰਫ਼ ਦੇ ਰੂਪ ਵਿੱਚ, ਤਰਲ ਪਾਣੀ ਦੇ ਰੂਪ ਵਿੱਚ, ਅਤੇ ਗੈਸ ਜਲ ਵਾਸ਼ਪ ਦੇ ਰੂਪ ਵਿੱਚ। ਨੈਕਸਟ ਕੁਸ਼ਚਨ ਹੈਗਾ, ਤਾਪਮਾਨ ਵਿੱਚ ਵਾਧੇ ਕਾਰਨ ਜਦੋਂ ਠੋਸ ਪਿਘਲ ਕੇ ਤਰਲ ਪਦਾਰਥ ਬਣ ਜਾਂਦਾ ਤਾਂ ਉਸ ਨੂੰ ਕੀ ਕਹਿੰਦੇ ਨੇ? ਹਾਂਜੀ, ਜਦੋਂ ਆਪਾਂ ਕੋਈ ਠੋਸ ਹੈਗਾ ਜਿਵੇਂ ਬਰਫ਼ ਦਾ ਟੁਕੜਾ ਹੈ, ਉਹਦੇ 'ਤੇ ਆਪਾਂ ਟੈਂਪਰੇਚਰ ਵਧਾ ਕੇ ਉਹਨੂੰ ਤਰਲ ਰੂਪ ਵਿੱਚ ਲਿਆਉਂਦੇ ਹਾਂ ਤਾਂ ਉਹਨੂੰ ਕੀ ਕਹਿੰਦੇ ਨੇ? ਪਿਘਲਾਓ ਦਰਜਾ। ਨੈਕਸਟ ਕੁਸ਼ਚਨ ਕੀ ਹੈਗਾ, ਤਾਪਮਾਨ ਦੀ ਐੱਸ ਆਈ ਇਕਾਈ ਕੀ ਹੈ? ਵੈਰੀ ਵੈਰੀ ਇੰਪੋਰਟੈਂਟ ਹੈਗਾ ਜੀ, ਤਾਪਮਾਨ ਦੀ ਐੱਸ ਆਈ ਜਿਹੜੀ ਯੂਨਿਟ ਹੈਗੀ ਹੈ ਉਹ ਕੀ ਹੈਗੀ ਹੈ? ਉਹ ਹੈਗੀ ਹੈ ਜੀ ਕੈਲਵਿਨ, ਕੈਲਵਿਨ ਹੁੰਦੀ ਹੈ ਜੀ ਤਾਪਮਾਨ ਦੀ ਐੱਸ ਆਈ ਇਕਾਈ। ਨੈਕਸਟ ਕੁਸ਼ਚਨ ਹੈ, 0 ° ਸੈਲਸੀਅਸ ਕਿੰਨੇ ਕੈਲਵਿਨ ਦੇ ਬਰਾਬਰ ਹੁੰਦਾ? ਹਾਂਜੀ, 0 ° ਸੈਲਸੀਅਸ ਜਿਹੜਾ ਕਿੰਨੇ ਕੈਲਵਿਨ ਦੇ ਬਰਾਬਰ ਹੁੰਦਾ? ਤਾਂ ਉਹ ਹੁੰਦਾ ਜੀ 273 ਕੈਲਵਿਨ ਦੇ ਬਰਾਬਰ। ਇਹ ਸਭ ਕੁਝ ਤੁਹਾਨੂੰ ਜੀ ਸਾਇੰਸ ਦਾ ਫਸਟ ਚੈਪਟਰ ਹੈਗਾ ਹੈ, ਮੈਟਰ ਇਨ ਆਵਰ ਸਰਾਊਂਡਿੰਗਸ, ਉਸ ਵਿੱਚ ਡੀਪ ਨਾਲ ਤੁਹਾਨੂੰ ਦੱਸਿਆ ਹੋਇਆ। ਤੁਸੀਂ ਆ ਯਾਦ ਨਹੀਂ ਕਰਨਾ ਚੇਂਜ ਕਰਨ ਵਾਲਾ ਕੋਈ ਵੀ ਫਾਰਮੂਲਾ, ਜੇਕਰ ਉਹ ਤੁਸੀਂ ਵੀਡੀਓ ਵੇਖੋਗੇ ਤਾਂ ਤੁਸੀਂ ਆਪੇ ਬਣਾ ਲਓਗੇ ਕੈਲਵਿਨ ਨੂੰ, ਜਿਹੜਾ ਸੈਲਸੀਅਸ ਵਿੱਚ ਕਿਵੇਂ ਚੇਂਜ ਕਰੀਏ ਜਾਂ ਫਾਰਨਹੀਟ ਵਿੱਚ ਕਿਵੇਂ ਚੇਂਜ ਕਰੀਏ ਜਾਂ ਫਿਰ ਰੋਮਨ ਵਿੱਚ ਜਿਵੇਂ ਕਿਵੇਂ ਚੇਂਜ ਕਰੀਏ, ਆ ਸਾਰਾ ਕੁਝ ਤੁਸੀਂ ਉਹ ਵੀਡੀਓ ਵੇਖੋ ਧਿਆਨ ਨਾਲ, ਅਤੇ ਉਹ ਵੀਡੀਓ ਤੁਹਾਨੂੰ ਇਸ ਵੀਡੀਓ ਦੇ ਡਿਸਕ੍ਰਿਪਸ਼ਨ ਬੁੱਕ 'ਚ ਮਿਲ ਜਾਏਗੀ। ਸਾਇੰਸ ਦੀ ਜਿਹੜਾ ਫਸਟ ਚੈਪਟਰ ਹੈਗਾ ਸੀ, ਮੈਟਰ ਇਨ ਆਵਰ ਸਰਾਊਂਡਿੰਗਸ। ਨੈਕਸਟ ਕੁਸ਼ਚਨ ਵੱਲ ਚੱਲਦੇ ਹਾਂ। ਨੈਕਸਟ ਕੁਸ਼ਚਨ ਸਾਡਾ ਦਿੱਤਾ ਹੈ, ਕੈਲਵਿਨ ਤੋਂ ਸੈਲਸੀਅਸ ਵਿੱਚ ਬਦਲਣ ਲਈ ਤਾਪਮਾਨ ਵਿੱਚ ਕਿੰਨਾ ਘਟਾਉਣਾ ਚਾਹੀਦਾ? ਹਾਂਜੀ, ਕੀ ਕਹਿੰਦਾ ਹੈ? ਕੈਲਵਿਨ ਤੋਂ ਜੇਕਰ ਆਪਾਂ ਸੈਲਸੀਅਸ ਵਿੱਚ ਬਦਲੀਏ ਤਾਂ 273 ਘਟਾਉਣ ਨਾਲ ਕੀ ਹੋ ਜਾਏਗਾ? ਉਹ ਕੈਲਵਿਨ ਤੋਂ ਸੈਲਸੀਅਸ ਜਿਹੜਾ ਬਣ ਜਾਏਗਾ। ਨੈਕਸਟ ਕੁਸ਼ਚਨ ਕੀ ਹੈਗਾ, ਸੈਲਸੀਅਸ ਤੋਂ ਕੈਲਵਿਨ ਵਿੱਚ ਬਦਲਣ ਲਈ ਤਾਪਮਾਨ ਵਿੱਚ ਕਿੰਨਾ ਜੋੜਨਾ ਚਾਹੀਦਾ? ਹਾਂਜੀ, ਜੇਕਰ ਆਪਾਂ ਉਲਟ ਕਰਾਂਗੇ ਤਾਂ 273 ਜਿਹੜਾ ਆਪਾਂ ਨੂੰ ਜੋੜਨਾ ਪਵੇਗਾ। ਨੈਕਸਟ ਕੁਸ਼ਚਨ ਕੀ ਹੈਗਾ, ਸੰਗਲਣ ਕੀ ਹੈ? ਹਾਂਜੀ, ਸੰਗਲਣ ਕੀ ਹੈ? ਗਲਨ ਦੀ ਪ੍ਰਕਿਰਿਆ ਅਰਥਾਤ ਠੋਸ ਤੋਂ ਦਰਵ ਅਵਸਥਾ ਵਿੱਚ ਬਦਲਣ ਨੂੰ ਆਪਾਂ ਕੀ ਕਹਾਂਗੇ? ਸੰਗਲਣ। ਠੋਸ ਤੋਂ ਜਿਹੜਾ ਆਪਾਂ ਦਰਵ ਵਿੱਚ ਬਦਲਾਂਗੇ ਉਹਨੂੰ ਆਪਾਂ ਕੀ ਕਹਾਂਗੇ? ਸੰਗਲਣ, ਜਾਂ ਫਿਰ ਇਹਨੂੰ ਕੀ ਕਹਿੰਦੇ ਨੇ? ਮੈਲਟਿੰਗ ਪੁਆਇੰਟ। ਨੈਕਸਟ ਕੀ ਹੈਗਾ, ਪਾਣੀ ਦਾ ਉਬਾਲ ਦਰਜਾ ਕੀ ਹੈਗਾ? ਹਾਂਜੀ, ਪਾਣੀ ਦਾ ਜਿਹੜਾ ਉਬਾਲ ਦਰਜਾ ਕੀ ਹੈਗਾ ਕਿ ਪਾਣੀ ਕਿੰਨੀ ਡਿਗਰੀ 'ਤੇ ਉਬਲਣਾ ਸਟਾਰਟ ਕਰ ਜਾਂਦਾ? ਤਾਂ ਪਾਣੀ ਦਾ ਉਬਾਲ ਦਰਜਾ ਕੈਲਵਿਨ 'ਚ ਗੱਲ ਕਰੀਏ ਤਾਂ 273 ਅਤੇ ਸੈਲਸੀਅਸ 'ਚ ਗੱਲ ਕਰੀਏ ਤਾਂ 100 ° ਸੈਲਸੀਅਸ। ਹਾਂਜੀ, ਨੈਕਸਟ ਕੁਸ਼ਚਨ ਵੈਰੀ ਵੈਰੀ ਇੰਪੋਰਟੈਂਟ ਹੈਗਾ ਜੀ, ਜੋਹਰ ਉਡਾਉਣਾ ਕੀ ਹੁੰਦਾ? ਹਾਂਜੀ, ਜੋਹਰ ਉਡਾਉਣਾ ਕੀ ਹੁੰਦਾ? ਦਰਵ ਅਵਸਥਾ ਵਿੱਚ ਬਦਲੇ ਬਿਨਾਂ ਠੋਸ ਅਵਸਥਾ ਵਿੱਚ ਸਿੱਧਾ ਬਦਲ ਜਾਣਾ, ਜਾਂ ਫਿਰ ਆਪਾਂ ਕਹਿ ਦਈਏ ਕਿ ਗੈਸ ਅਤੇ ਮੁੜ ਠੋਸ ਅਵਸਥਾ ਵਿੱਚ ਬਦਲਣ ਦੀ ਪ੍ਰਕਿਰਿਆ ਨੂੰ ਆਪਾਂ ਜੋਹਰ ਉਡਾਉਣਾ ਕਹਿੰਦੇ ਹਾਂ। ਜਿਵੇਂ ਕੋਈ ਦਰਵ ਹੈਗਾ, ਦਰਵ ਨੂੰ ਆਪਾਂ ਗੈਸ ਬਣਾਏ ਬਿਨਾਂ ਹੀ ਆਪਾਂ ਕੀ ਉਹਦੀ ਠੋਸ ਅਵਸਥਾ ਵਿੱਚ ਬਦਲ ਦਈਏ ਉਹਨੂੰ ਆਪਾਂ ਕੀ ਕਹਾਂਗੇ? ਜੋਹਰ ਉਡਾਉਣਾ। ਜਾਂ ਫਿਰ ਕਹਿ ਦਈਏ ਜਿਵੇਂ ਕੋਈ ਗੈਸ ਹੈਗੀ ਹੈ ਉਸ ਨੂੰ ਆਪਾਂ ਮੁੜ ਕੇ ਠੋਸ ਵਿੱਚ ਬਦਲ ਦਈਏ ਬਿਨਾਂ ਤਰਲ ਬਣਾਏ, ਤਾਂ ਉਸ ਅਵਸਥਾ ਨੂੰ ਆਪਾਂ ਕੀ ਕਹਾਂਗੇ? ਜੋਹਰ ਉਡਾਉਣ ਦੀ ਪ੍ਰਕਿਰਿਆ। ਨੈਕਸਟ ਕੁਸ਼ਚਨ ਕੀ ਹੈਗਾ, ਖੁਸ਼ਕ ਬਰਫ਼ ਕੀ ਹੈ? ਹਾਂਜੀ, ਡਰਾਈ ਆਈਸ ਕੀ ਹੁੰਦੀ ਹੈ? ਤਾਂ ਠੋਸ ਕਾਰਬਨ ਡਾਈਆਕਸਾਈਡ ਨੂੰ ਕੀ ਕਹਿੰਦੇ ਹਾਂ? ਖੁਸ਼ਕ ਬਰਫ਼, ਡਰਾਈ ਆਈਸ ਕਹਿੰਦੇ ਆਪਾਂ। ਨੈਕਸਟ ਕੁਸ਼ਚਨ ਕੀ ਹੈਗਾ, ਦਬਾਅ ਦੇ ਮਾਪਣ ਦੀ ਇਕਾਈ ਕੀ ਹੈ? ਹਾਂਜੀ, ਦਬਾਅ ਦੇ ਜਿਹੜੀ ਮਾਪਣ ਦੀ ਇਕਾਈ ਕੀ ਹੈਗੀ ਹੈ? ਤਾਂ ਉਹ ਹੈਗੀ ਹੈ ਜੀ ਓਟਮੋਸਫੀਅਰ, ਓਟਮੋਸਫੀਅਰ ਜਿਹਨੂੰ ਕਹਿੰਦੇ ਨੇ ATM, ਦਬਾਅ ਦੇ ਮਾਪਣ ਦੀ ਇਕਾਈ ਹੁੰਦੀ ਹੈ। ਨੈਕਸਟ ਕੀ ਹੈਗੀ ਹੈ, ਦਬਾਅ ਦੀ ਐੱਸ ਆਈ ਇਕਾਈ ਕੀ ਹੈਗੀ ਹੈ? ਦਬਾਅ ਦੀ ਜਿਹੜੀ ਐੱਸ ਆਈ ਇਕਾਈ ਹੈਗੀ ਹੈ ਉਹ ਹੈਗੀ ਜੀ ਪਾਸਕਲ, ਅਤੇ ਇਹਦਾ ਸਿੰਬਲ ਹੈਗਾ ਜੀ ਵੱਡਾ ਪੀ ਅਤੇ ਛੋਟਾ ਏ। ਨੈਕਸਟ ਕੁਸ਼ਚਨ ਕੀ ਹੈਗਾ, ਸਧਾਰਨ ਦਬਾਅ ਕਿਸ ਨੂੰ ਕਹਿੰਦੇ ਹਨ? ਸਧਾਰਨ ਦਬਾਅ ਕਿਸ ਨੂੰ ਕਹਿੰਦੇ ਹਨ? ਤਾਂ ਕੀ ਆਂਸਰ ਹੈਗਾ ਜੀ, ਸਮੁੰਦਰ ਦੀ ਸਤਹਿ ਉੱਤੇ ਵਾਯੂਮੰਡਲੀ ਦਬਾਅ 1 ਐਟਮੋਸਫੇਅਰ ਹੁੰਦਾ ਹੈ ਅਤੇ ਇਸ ਨੂੰ ਸਧਾਰਨ ਦਬਾਅ ਕਹਿੰਦੇ ਹਨ। ਜਿਵੇਂ ਸਮੁੰਦਰ ਦੀ ਸਤਹਿ 'ਤੇ ਜਦੋਂ ਵਾਯੂ ਦਬਾਅ ਹੁੰਦਾ ਹੈ, ਐਟਮੋਸਫੇਅਰ ਪ੍ਰੈਸ਼ਰ ਜਿਹਨੂੰ ਕਹਿੰਦੇ ਨੇ, ਉਹ 1 ਐਟਮੋਸਫੇਅਰ ਹੁੰਦਾ ਹੈ, ਤਾਂ ਉਸ ਨੂੰ ਆਪਾਂ ਕੀ ਕਹਾਂਗੇ? ਸਧਾਰਨ ਦਬਾਅ। ਨੈਕਸਟ ਕੁਸ਼ਚਨ ਕੀ ਹੈਗਾ, ਹਾਂਜੀ ਨੈਕਸਟ ਕੁਸ਼ਚਨ ਹੈਗਾ, ਕੋਈ ਤਰਲ ਬਿਨਾਂ ਉਬਾਲ ਦਰਜੇ 'ਤੇ ਪਹੁੰਚੇ ਵਾਸ਼ ਅਵਸਥਾ 'ਤੇ ਕਿਸ ਤਰ੍ਹਾਂ ਪਹੁੰਚ ਸਕਦਾ ਹੈ? ਤਾਂ ਉਸ ਕਿਰਿਆ ਨੂੰ ਆਪਾਂ ਕੀ ਕਹਾਂਗੇ? ਉਹ ਕਿਰਿਆ ਹੁੰਦੀ ਜੀ ਵਾਸ਼ਪ ਦੀ ਕਿਰਿਆ। ਨੈਕਸਟ ਕੁਸ਼ਚਨ ਹੈਗਾ, ਵਾਸ਼ਪਣ ਕਿਰਿਆ ਦਾ ਇੱਕ ਉਦਾਹਰਨ ਦਿਓ। ਤਾਂ ਧੁੱਪ ਵਿੱਚ ਗਿੱਲੇ ਕੱਪੜੇ ਦਾ ਸੁੱਕਣਾ, ਉਹ ਕਿਸ ਦੀ ਉਦਾਹਰਨ ਹੈਗੀ ਜੀ? ਵਾਸ਼ਪਣ ਕਿਰਿਆ ਦੀ। ਨੈਕਸਟ ਕੁਸ਼ਚਨ ਦਿੱਤਾ ਹੈ,
ਉਬਾਲ ਦਰਜੇ ਤੋਂ ਘੱਟ ਤਾਪਮਾਨ ਦੇ ਦਰਵ ਦੇ ਵਾਸ਼ਪਣ ਵਿੱਚ ਬਦਲਣ ਦੀ ਪ੍ਰਕਿਰਿਆ ਨੂੰ ਕੀ ਕਹਿੰਦੇ ਨੇ? ਤਾਂ ਉਬਾਲ ਦਰਜੇ ਤੋਂ ਘੱਟ ਤਾਪਮਾਨ 'ਤੇ ਜੇਕਰ ਦਰਵ ਹੈ ਉਹ ਵਾਸ਼ਪਣ ਕਿਰਿਆ ਵਿੱਚ ਬਦਲ ਜੇ ਤਾਂ ਉਹਨੂੰ ਕਹਾਂਗੇ ਜੀ ਵਾਸ਼ਪੀਕਰਨ। ਵਾਸ਼ਪੀਕਰਨ ਨੈਕਸਟ ਕੁਸ਼ਚਨ ਹੈਗਾ, ਵਾਸ਼ਪੀਕਰਨ ਦੀ ਦਰ ਕਿਹੜੇ ਕਿਹੜੇ ਕਾਰਨਾਂ ਨਾਲ ਵੱਧ ਸਕਦੀ ਹੈ? ਹਾਂਜੀ, ਪਹਿਲਾਂ ਕੀ ਦਿੱਤਾ, ਸਤਹਿ ਖੇਤਰ ਵਧਣ ਨਾਲ ਤਾਪਮਾਨ ਵਧੇਗਾ, ਜੇਕਰ ਤਾਪਮਾਨ ਵਧੇਗਾ ਤਾਂ ਵਾਸ਼ਪੀਕਰਨ ਦੀ ਜਿਹੜੀ ਦਰ ਹੈ ਉਹ ਵੀ ਵਧੇਗੀ। ਸੈਕਿੰਡ ਦਿੱਤਾ ਨਮੀ ਦੀ ਕਮੀ, ਹਾਂਜੀ ਜੇਕਰ ਨਮੀ ਦੀ ਕਮੀ ਹੈਗੀ ਹੈ ਤਾਂ ਉਹਦੇ ਕਾਰਨ ਵੀ ਵਾਸ਼ਪੀਕਰਨ ਦੀ ਦਰ ਵਧੇਗੀ। ਥਰਡ ਦਿੱਤਾ ਹਵਾ ਦੀ ਗਤੀ ਵਿੱਚ ਵਾਧਾ, ਜੇਕਰ ਹਵਾ ਦੀ ਗਤੀ ਵਿੱਚ ਵਾਧਾ ਹੋਏਗਾ ਜਿਵੇਂ ਐਗਜ਼ਾਮਪਲ ਨਾਲ ਜਿਵੇਂ ਛੱਤ 'ਤੇ ਕੱਪੜੇ ਸੁੱਕ ਰਹੇ ਹੈ ਅਤੇ ਤੇਜ਼ ਹਵਾ ਚੱਲ ਰਹੀ ਹੈ ਤਾਂ ਉਹਦੇ ਕਾਰਨ ਕੀ ਹੈ ਜਿਹੜੇ ਕੱਪੜੇ ਉਹ ਜਲਦੀ ਸੁੱਕਣਗੇ। ਕਿਉਂ? ਕਿਉਂਕਿ ਉਸ ਨਾਲ ਵਾਸ਼ਪੀਕਰਨ ਦੀ ਜਿਹੜੀ ਦਰ ਆ ਉਹ ਵੱਧ ਜਾਏਗੀ। ਅਤੇ ਅੱਜ ਦਾ ਲਾਸਟ ਕੁਸ਼ਚਨ ਹੈਗਾ, ਤਾਪਮਾਨ ਦੇ ਵਧਣ ਨਾਲ ਵਾਸ਼ਪੀਕਰਨ ਦੀ ਦਰ ਜਿਹੜੀ ਤੇਜ਼ ਕਿਉਂ ਹੋ ਜਾਂਦੀ ਹੈ? ਕਣਾਂ ਨੂੰ ਬਹੁਤੀ ਕੀ ਹੈ ਗਤੀ ਊਰਜਾ ਮਿਲਣ ਦੇ ਕਾਰਨ ਜਿਹੜੀ ਵਾਸ਼ਪੀਕਰਨ ਦੀ ਦਰ ਹੈ ਉਹ ਤੇਜ਼ ਹੋ ਜਾਂਦੀ ਹੈ। ਹਾਂਜੀ, ਆਪਾਂ ਪਹਿਲਾਂ ਪੜ੍ਹਿਆ ਸੀ ਕਿ ਜੇਕਰ ਆਪਾਂ ਪਾਣੀ ਹੈ ਉਹਨੂੰ ਆਪਾਂ ਗਰਮ ਕਰ ਰਹੇ ਹਾਂ, ਗਰਮ ਕਰਾਂਗੇ ਤਾਂ ਕੀ ਹੈ ਜਿਹੜੇ ਮੋਲੀਕੂਲਸ ਨੇ ਉਹ ਜ਼ਿਆਦਾ ਤੇਜ਼ੀ ਨਾਲ ਮੂਵ ਕਰਨਗੇ, ਉਹਨਾਂ ਦੀ ਜਿਹੜੀ ਗਤੀ ਊਰਜਾ ਹੈ ਕਾਇਨੈਟਿਕ ਊਰਜਾ ਹੈ ਉਹ ਵਧੇਗੀ, ਉਹ ਇੱਕ ਦੂਜੇ ਨੂੰ ਜ਼ਿਆਦਾ ਇਸ ਤਰ੍ਹਾਂ ਮੂਵ ਕਰਨਗੇ। ਅਤੇ ਆਹੀ ਕਾਰਨ ਹੈਗਾ ਕਿ ਜਦੋਂ ਤਾਪਮਾਨ ਵਧੇਗਾ ਤਾਂ ਵਾਸ਼ਪੀਕਰਨ ਦੀ ਜਿਹੜੀ ਦਰ ਹੈ ਉਹ ਵੀ ਵਧੇਗੀ। ਕਿਉਂ ਵਧੇਗੀ? ਕਿਉਂਕਿ ਉਸ ਨਾਲ ਕੀ ਹੁੰਦਾ, ਕਣਾਂ ਦੀ ਜਿਹੜੀ ਗਤੀ ਊਰਜਾ ਹੈ ਉਹ ਵੱਧਦੀ ਹੈ। ਟੈਂਪਰੇਚਰ ਇਨਕਰੀਜ਼ ਨਾਲ ਕਰਨ ਨਾਲ ਜਿਹੜੀ ਕਣਾਂ ਦੀ ਗਤੀ ਊਰਜਾ ਹੈ ਉਹ ਵੀ ਵੱਧਦੀ ਹੈ। ਹਾਂਜੀ, ਉਮੀਦ ਕਰਾਂਗਾ ਸਾਰੇ ਕੁਸ਼ਚਨ ਤੁਹਾਨੂੰ ਸਮਝ ਆ ਗਏ ਹੋਣਗੇ। ਇਸੇ ਤਰ੍ਹਾਂ ਆਪਾਂ ਬਾਕੀ ਚੈਪਟਰ ਦੇ ਵੀ ਵਨ ਲਾਈਨਰ ਕੁਸ਼ਚਨ ਕਰਾਂਗੇ। ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੀ ਹੈ ਤਾਂ ਵੀਡੀਓ ਨੂੰ ਲਾਈਕ ਕਰੋ ਅਤੇ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰੋ। ਜੇਕਰ ਤੁਸੀਂ ਸਾਡੇ ਚੈਨਲ 'ਤੇ ਨਵੇਂ ਹੋ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਅਤੇ ਨਾਲ ਲੱਗੇ ਬੈਲ ਆਈਕਨ ਨੂੰ ਵੀ ਪ੍ਰੈਸ ਕਰਿਓ ਤਾਂ ਜੋ ਤੁਹਾਨੂੰ ਸਾਡੀ ਹਰੇਕ ਵੀਡੀਓ ਦੀ ਜਿਹੜੀ ਨਵੀਂ ਨੋਟੀਫਿਕੇਸ਼ਨ ਹੈ ਉਹ ਟਾਈਮ ਨਾਲ ਮਿਲ ਸਕੇ। ਹਾਂਜੀ, ਮਿਲਦੇ ਹਾਂ ਨੈਕਸਟ ਵੀਡੀਓ 'ਚ। ਉਦੋਂ ਤੱਕ ਦੇ ਲਈ ਟੇਕ ਕੇਅਰ।